वाहिगुरु जी का खालसा, वाहिगुरु जी की फतेह। प्रोग्राम खास मुलाकात देख रहे सारे दर्शकों का निघा स्वागत है जी। जिवें कि तुसी जानते हो कि इस प्रोग्राम के जरिए असं आप जी के रूबरू करते हाँ वक् वक् शख्सियतों। इसे लड़ी के तहत ही अज साढ़े नाल ने ईको सिख संस्था के इंडिया तो मैनेजर सरदार रवनीत पाल सिंह जी, जिहड़े कि सानू वातावरण दिवस संबंधी अते वातावरण की सांभ संभाल गुरबाणी के राही असी किवें निपरे चाढ़ सकते हाँ इस संबंधी साढ़े नाल जानकारी सांझी करनगे। सो मिलते हाँ रवनीत पाल सिंह जी नूं। भाई साहब जी, वाहिगुरु जी का वाहिगुरु जी का खालसा, खालसा, वाहिगुरु वाहिगुरु जी जी की की फतेह। फतेह। आप जी का बहुत बहुत स्वागत है जी साढ़े प्रोग्राम दे विच। थैंक यू जी। हाँ जी, सब तो पहला आप जी साढ़े दर्शकों नूं अपनी संस्था ईको सिख संस्था बारे थोड़ा जिहा दसो जी। ईको सिख संस्था 2000 जिहड़ी 9 दे विच होंद विच आई, ते जदों यूनाइटेड नेशंस दी जिहड़ी कोपनहेगन दी मीटिंग सी ਉਹਦੇ 'ਚ ਉਹਨਾਂ ਨੇ ਦੇਖਿਆ ਕਿ ਜਿਹੜੇ ਕਈ ਸਰਕਾਰਾਂ ਮੁਲਕਾਂ ਦੀਆਂ ਸਰਕਾਰਾਂ ਜਿਹੜੀਆਂ ਉਹ ਵਾਤਾਵਰਣ ਅਤੇ ਕਲਾਈਮੇਟ ਚੇਂਜ ਦੇ ਮੁੱਦੇ ਦੇ ਉੱਤੇ ਉਹ ਆਪਣਾ ਫੇਲੀਅਰ ਅਤੇ ਕਿਸੇ ਵੀ ਡੀਲ ਦੇ ਉੱਤੇ ਸਾਈਨ ਨਹੀਂ ਸੀ ਕਰ ਰਹੇ ਕਲਾਈਮੇਟ ਚੇਂਜ ਦੇ। ਅਤੇ ਉਹਨਾਂ ਨੇ ਉਦੋਂ ਧਰਮ ਦੀ ਜਿਹੜੀ ਹੈ ਨਾ ਆਪਣਾ ਕਹਿ ਲਈਏ ਧਰਮ ਨੂੰ ਆਪਣਾ ਚੁਣਿਆ ਕਿ ਜੇ ਸਰਕਾਰਾਂ ਨਹੀਂ ਚੱਲ ਸਕਦੀਆਂ ਆਓ ਧਾਰਮਿਕ ਜਥੇਬੰਦੀਆਂ ਜਾਂ ਜਿੰਨੇ ਧਰਮ ਦੁਨੀਆ 'ਚ ਹੈ ਉਹਨਾਂ ਦੇ ਜ਼ਰੀਏ ਕੁਛ ਨਾ ਕੁਛ ਕਲਾਈਮੇਟ ਅਤੇ ਜਿਹੜੀ ਆਪਣਾ ਗਲੋਬਲ ਵਾਰਮਿੰਗ ਜਿਹੜੀ ਆਪਾਂ ਕਹਿ ਰਹੇ ਹਾਂ ਹਾਂਜੀ ਹਾਂਜੀ ਉਹਨੂੰ ਨਜਿੱਠਣ ਲਈ, ਉਸ ਮੁੱਦੇ ਨੂੰ ਨਜਿੱਠਣ ਲਈ ਉਹਨਾਂ ਨੇ ਧਾਰਮਿਕ ਆਗੂਆਂ ਅਤੇ ਧਾਰਮਿਕ ਜਥੇਬੰਦੀਆਂ ਦੀ ਜਿਹੜੀ ਹੈ ਨਾ ਉਹਨਾਂ ਨੂੰ ਬੇਨਤੀ ਕੀਤੀ ਕਿ ਆਓ ਆਪਾਂ ਕੁਛ ਮਿਲ ਕੇ ਕਰੀਏ। ਅਤੇ ਉਦੋਂ ਹੀ ਕਈ ਹੋਰ ਧਰਮਾਂ ਦੇ ਨਾਲ ਜਿਵੇਂ ਈਸਾਈਆਂ ਦੇ ਨਾਲ ਅਤੇ ਜਿਊਸ ਦੇ ਨਾਲ ਸਿੱਖਾਂ ਨੇ ਵੀ ਆਪਣਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਪ੍ਰੋਜੈਕਟ ਹੈ ਉਹ ਦਰਜ ਕਰਾਇਆ, ਜਿਹਦਾ ਨਾਮ ਈਕੋ ਸਿੱਖ ਰੱਖਿਆ ਗਿਆ। ਅਤੇ ਯੂਨਾਈਟਿਡ ਨੇਸ਼ਨਸ ਦੇ ਨਾਲ ਚੱਲ ਕੇ 2010 ਵਿੱਚ ਇਹ ਜਿਹੜੀ ਜਥੇਬੰਦੀ ਹੋਂਦ ਵਿੱਚ ਆਈ। ਠੀਕ ਹੈ ਜੀ, ਬਿਲਕੁਲ ਜੀ। ਵਾਤਾਵਰਣ ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਪ੍ਰਦੂਸ਼ਣ ਦੀ ਸਮੱਸਿਆ ਹੈ। ਕਿਸ ਤਰ੍ਹਾਂ ਦੇਖੋ, ਗਰਮੀ ਵੱਧ ਰਹੀ ਹੈ ਸਾਡੇ ਵਾਤਾਵਰਣ ਦੇ ਵਿੱਚ, ਜਿਹੜਾ ਹੈ ਪ੍ਰਦੂਸ਼ਣ ਦੇ ਨਾਲ ਓਜ਼ੋਨ ਪਰਤ ਜਿਹੜੀ ਉਹਨੂੰ ਵੀ ਖਤਰਾ ਹੈ। ਜੀ ਜੀ ਸੋ ਵਾਕਿਆ ਹੀ ਇੱਕ ਧਰਮ ਹੀ ਹੈ ਜਿਹੜੇ ਕਿ ਆਪਣੇ ਬਹੁਤ ਜਲਦ ਜਿਹੜੇ ਹੈ ਕਮਿਊਨਿਟੀ ਨੂੰ ਆਪਣੇ ਪਿੱਛੇ ਲਗਾ ਕੇ ਧਰਮ ਦਾ ਅਸਰ, ਕਿਉਂਕਿ ਮਾਨਵਤਾ ਤੇ ਜ਼ਿਆਦਾ ਹੁੰਦਾ ਹੈ। ਜੀ ਸੋ ਬਹੁਤ ਬਿਲਕੁਲ ਵਧੀਆ ਤਰੀਕਾ ਯੂਨਾਈਟਿਡ ਨੇਸ਼ਨ ਨੇ ਵੀ ਚੁਣਿਆ ਤੇ ਅੱਗੋਂ ਆਪ ਜੀ ਨੇ ਸਹਿਯੋਗ ਵੀ ਦਿੱਤਾ। ਜੀ ਜੀ ਸਰ, ਈਕੋ ਸਿੱਖ ਸੰਸਥਾ ਦੇ ਕੀ ਕੀ ਵਰਕ ਸ਼ਡਿਊਲ ਹੈ ਤੁਹਾਡਾ? ਸੋ ਜਿਹੜਾ ਈਕੋਸਿਕ ਸੰਸਥਾ ਦਾ ਜਿਹੜਾ ਮੇਨ ਸਾਡਾ ਪ੍ਰੋਜੈਕਟ ਸਭ ਤੋਂ ਪਹਿਲਾਂ ਅਸੀਂ ਲੈ ਕੇ ਤੁਰੇ ਸੀਗੇ ਅੱਜ ਤੋਂ 7 ਸਾਲ ਪਹਿਲਾਂ, ਉਹ ਸੀਗਾ ਸਿੱਖ ਵਾਤਾਵਰਣ ਦਿਵਸ। ਕਿ ਸਿੱਖਾਂ ਕੋਲ ਕੋਈ ਆਪਣਾ ਇੱਕ ਏਜੰਡਾ ਤਾਂ ਹੋਵੇ ਜਿਹਦੇ, ਜਾਂ ਪਲੇਟਫਾਰਮ ਤਾਂ ਹੋਵੇ ਵੀ ਜਿਹਦੇ ਕਰਕੇ ਉਹ ਵਾਤਾਵਰਣ ਸੁਰੱਖਿਆ ਲਈ ਅਟਰੈਕਟ ਹੋ ਸਕਣ। ਸੋ ਦੈਟ ਵਾਸ ਮਿਸਿੰਗ। ਅਤੇ ਉਹ ਜਿਹੜੀ ਸਿੱਖ ਵਾਤਾਵਰਣ ਦਿਵਸ ਲਹਿਰ ਅਸੀਂ ਸ਼ੁਰੂ ਕੀਤੀ ਕਿ ਸੰਸਾਰ ਭਰ ਵਿੱਚ ਜਿੰਨੇ ਵੀ ਗੁਰਦੁਆਰੇ ਨੇ ਜਾਂ ਸਿੱਖ ਜਿੱਥੇ ਵੀ ਬੈਠੇ ਨੇ ਉਹ ਵਾਤਾਵਰਣ ਅਤੇ ਸਿੱਖੀ ਨੂੰ ਜੋੜ ਕੇ, ਜਿਹਨੂੰ ਈਕੋ ਸਿੱਖ ਕਹਿੰਦੇ, ਇਕੋਲੋਜੀ ਅਤੇ ਸਿੱਖਿਜ਼ਮ, ਸੋ ਵਾਤਾਵਰਣ ਅਤੇ ਸਿੱਖੀ ਨੂੰ ਜਿਹੜਾ ਜੋੜ ਕੇ ਅਸੀਂ ਪੇਸ਼ ਕੀਤਾ, ਉਹ ਸਿੱਖ ਵਾਤਾਵਰਣ ਦਿਵਸ ਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਐਂਡੋਰਸਮੈਂਟ ਲੈ ਕੇ ਉਹਨਾਂ ਤੋਂ ਸਪੈਸ਼ਲ ਅਸੀਂ ਫਰਮਾਨ ਜਾਰੀ ਉਹਨਾਂ ਨੇ ਕੀਤਾ ਕਿ ਹਰੇਕ ਸਿੱਖ ਜਿਹੜਾ ਇਹ 14 ਮਾਰਚ ਨੂੰ ਸਿੱਖ ਵਾਤਾਵਰਣ ਦਿਵਸ ਮਨਾਵੇ ਅਤੇ ਇਸ ਦਿਨ ਵਾਸਤੇ ਵਾਤਾਵਰਣ ਦੀ ਸੰਭਾਲ ਕਰੇ। ਠੀਕ ਹੈ ਜੀ, 14 ਮਾਰਚ ਨੂੰ ਹੀ ਕਿਉਂ ਚੁਣਿਆ ਗਿਆ ਜੀ ਵਾਤਾਵਰਣ ਦਿਵਸ ਦੇ ਤੌਰ ਤੇ? ਬੜਾ ਚੰਗਾ ਸਵਾਲ ਹੈ ਜੀ। 14 ਮਾਰਚ ਜਿਹੜਾ ਗੁਰੂ ਹਰਿਰਾਏ ਪਾਤਸ਼ਾਹ ਜਿਹੜੇ ਆਪਣੇ 7ਵੇਂ ਪਾਤਸ਼ਾਹ ਨੇ ਉਹਨਾਂ ਦਾ ਗੁਰਗੱਦੀ ਦਿਵਸ ਹੁੰਦਾ। ਸੋ ਗੁਰੂ ਹਰਿਰਾਏ ਸਾਹਿਬ ਦਾ ਬਾਰੇ ਜਿਹੜੇ ਜੀਵਨ ਬਾਰੇ ਅਸੀਂ ਪੜ੍ਹਦੇ ਹਾਂ ਸਾਰੇ ਹਿਸਟਰੀ ਦੇ ਵਿੱਚ ਕਿ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ 52 50 ਤੋਂ ਉੱਤੇ ਬਾਗ ਲਵਾਏ। ਸੋ ਅੱਜ ਵੀ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ 9 ਲੱਖਾਂ ਬਾਗ, ਸੋ 9 ਲੱਖਾਂ ਬਾਗ ਕੀਰਤਪੁਰ ਸਾਹਿਬ ਵਿਖੇ ਸੁਭਾਇਮਾਨ ਹੈ। ਅਤੇ ਹਿਸਟਰੀ ਦੱਸਦੀ ਹੈ ਕਿ ਉਸ 9 ਲੱਖੇ ਬਾਗ ਦੇ ਵਿੱਚ ਉਹਨਾਂ ਨੇ ਜਿਹੜੇ ਜੀਵਾਂ ਦਾ, ਜੰਗਲੀ ਜੀਵਾਂ ਦਾ ਸੰਰਕਸ਼ਣ ਕੀਤਾ ਸੀਗਾ। ਸੋ ਉਹ ਉਹਨਾਂ ਦਾ ਸ਼ਿਕਾਰ ਨਹੀਂ ਸੀ ਕਰਦੇ, ਉਹਨਾਂ ਦਾ ਹਿਰਦਾ ਇੰਨਾ ਕੋਮਲ ਸੀਗਾ ਕਿ ਜਿਹੜੇ ਜ਼ਖਮੀ ਜਾਨਵਰ ਹੁੰਦੇ ਸੀ ਉਹਨਾਂ ਦਾ ਉੱਥੇ ਲਿਆ ਕੇ ਇਲਾਜ ਕਰਾਇਆ ਜਾਂਦਾ ਸੀ, ਸੰਰਕਸ਼ਣ ਕੀਤਾ ਜਾਂਦਾ ਸੀ। ਇਹਦੇ ਨਾਲ ਉਹਨਾਂ ਨੇ ਜਿਹੜਾ ਆਯੁਰਵੈਦਿਕ ਦਵਾਖਾਨਾ ਵੀ ਖੋਲ੍ਹ ਰੱਖਿਆ ਸੀ। ਸੋ ਜਿਹੜੇ ਕਹਿ ਲਓ ਤੁਸੀਂ ਹਿੰਦੂ, ਮੁਸਲਿਮ, ਸਿੱਖ ਜਾਂ ਜੋ ਵੀ ਉੱਥੇ ਆਉਂਦੇ ਸੀਗੇ ਉਹ ਸਾਰਿਆਂ ਨੂੰ ਉਹਨਾਂ ਦੀ ਆਤਮਿਕ ਹੀਲਿੰਗ ਜਾਂ ਉਹਨੂੰ ਕਹਿ ਲਓ ਆਤਮਿਕਤਾ ਉੱਥੋਂ ਦਾਨ ਮਿਲਦੇ ਸੀ। ਸੋ ਸਰੀਰਕ ਰੋਗਾਂ ਤੋਂ ਵੀ ਜਿਹੜੇ ਮੇਰਾ ਵੈਦ ਗੁਰੂ ਗੋਬਿੰਦਾ, ਕਿ ਜਿਹੜੇ ਆਪਣੇ ਸ਼੍ਰੋਮਣੀ ਵੈਦ ਨੇ ਗੁਰੂ ਹਰਿਰਾਏ ਸਾਹਿਬ ਜੀ, ਉਹਨਾਂ ਨੂੰ ਦਵਾਖਾਨਾ 'ਚੋਂ ਦਵਾਈ ਦਿੰਦੇ ਸੀ ਅਤੇ ਉਹਨਾਂ ਦਾ ਇਲਾਜ ਹੁੰਦਾ ਸੀ। ਅਤੇ ਸਿੱਖਾਂ ਦੇ ਵਿੱਚ ਬੂਟੇ ਲਾਉਣ ਦੀ ਜਿਹੜੀ ਕਹਿ ਲਈਏ ਉਹਨਾਂ ਨੇ ਟ੍ਰੇਨਿੰਗ ਕਰਨੀ ਸ਼ੁਰੂ ਕੀਤੀ ਉੱਥੇ। ਅਤੇ 9 ਲੱਖਾਂ ਬਾਗ ਵਰਗੀ ਜਿਹੜੀ ਇੱਕ ਐਡਾ ਵੱਡਾ ਬਾਗ ਜਿਹੜਾ ਉਹ ਹਿਸਟਰੀ ਉੱਥੇ ਇਸਟੈਬਲਿਸ਼ ਕੀਤੀ ਗਈ। ਅਤੇ ਮੈਂ ਨਾਲ ਇਹ ਵੀ ਭੈਣ ਜੀ ਐਡ ਕਰਨਾ ਚਾਹਾਂਗਾ ਕਿ ਮੈਨੂੰ ਯਾਦ ਆਉਂਦੀ 9 ਲੱਖੇ ਬਾਗ ਦੀ ਹੀ ਸਟੋਰੀ ਹੈ ਕਿ ਜਦੋਂ ਗੁਰੂ ਸਾਹਿਬ ਛੋਟੇ ਸੀਗੇ, ਬਚਪਨ ਵਿੱਚ ਜਦੋਂ ਹਜੇ ਉਹ ਗੁਰੂ ਨਹੀਂ ਸੀ ਬਣੇ, ਅਤੇ 6ਵੇਂ ਪਾਤਸ਼ਾਹ ਉਦੋਂ ਗੁਰੂ ਸਨ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਦਾਦਾ ਜੀ ਲੱਗਦੇ ਨੇ। ਅਤੇ ਮਹਾਰਾਜ ਆਪਣਾ ਗੁਰੂ ਹਰਿਰਾਏ ਜੀ ਬਚਪਨ ਵਿੱਚ ਉਹ ਕਲੀਆਂ ਵਾਲਾ ਚੋਲਾ ਪਾ ਕੇ ਰੱਖਦੇ ਸੀ। ਅਤੇ ਕਹਿੰਦੇ ਵੀ ਘੋੜ ਸਵਾਰੀ ਕਰਦੇ ਹੋਏ ਉਹ ਉਤਰੇ ਅਤੇ ਉਹਨਾਂ ਭੱਜੇ ਆਪਣਾ 6ਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ, ਵੀ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ। ਅਤੇ ਰਾਹ 'ਚ ਜਾਂਦੇ ਉਹ ਚੋਲੇ ਨਾਲ ਅੜ ਕੇ ਅਤੇ ਫੁੱਲ ਟੁੱਟ ਗਿਆ। ਅਤੇ ਉਹ ਫੁੱਲ ਟੁੱਟਣ ਦੇ ਉੱਤੋਂ ਜਿਹੜਾ ਇਤਿਹਾਸ ਸਿੱਖਾਂ ਵਾਸਤੇ ਬਣਿਆ
ਕਿ ਉਹ ਫੁੱਲ ਦੀਆਂ ਪੰਖੜੀਆਂ ਇਕੱਠੀਆਂ ਕਰਦੇ ਕਰਦੇ ਉਹਨਾਂ ਦੇ ਜਿਹੜੇ ਆਂਸੂ ਸੀ ਉਹ ਨਿਕਲ ਰਹੇ ਸੀ, ਹੰਝੂ ਨਿਕਲ ਰਹੇ ਸੀ, ਅਤੇ ਉਹਨਾਂ ਦੇ ਅੰਦਰ ਜਿਹੜਾ ਵਿਰਾਗ ਦੇਖਿਆ ਗਿਆ, ਉਹ 6ਵੇਂ ਪਾਤਸ਼ਾਹ ਨੇ ਪੁੱਛਿਆ ਵੀ ਹਾਂ ਪੁੱਤਰ ਵੀ ਕੀ ਹੋਇਆ? ਅਤੇ ਉਹਨਾਂ ਨੇ ਕਿਹਾ ਮੇਰੇ ਤੋਂ ਫੁੱਲ ਟੁੱਟ ਗਿਆ, ਟੁੱਟਣਾ ਨਹੀਂ ਸੀ ਚਾਹੀਦਾ। ਅਤੇ ਉੱਥੋਂ ਜਿਹੜਾ ਉਹਨਾਂ ਨੂੰ ਸੇਧ ਮਿਲੀ ਦਾਮਨ ਸੰਕੋਚ ਚਲੋ ਦੀ, ਸੋ 6ਵੇਂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ ਵੀ ਆਪਣਾ ਤੁਸੀਂ ਮਾਰਨ ਵਾਲਿਆਂ 'ਚੋਂ ਨਹੀਂ ਹੋ, ਤੁਸੀਂ ਬਰਬਾਦ ਕਰਨ ਵਾਲਿਆਂ 'ਚੋਂ ਨਹੀਂ ਹੋ, ਤੁਸੀਂ ਤਾਂ ਰੱਖਿਆ ਕਰਨ ਵਾਲੇ ਪਰਿਵਾਰਾਂ 'ਚੋਂ, ਅਤੇ ਦਾਮਨ ਸੰਕੋਚ ਕੇ ਚੱਲਣਾ ਚਾਹੀਦਾ ਸਾਨੂੰ। ਸੋ ਜਿਹੜਾ ਉਹ ਯੂਨੋ ਜਿਹੜਾ ਉਹ ਸਿੰਬੋਲਿਕ ਉਹਨਾਂ ਨੇ ਦਾਮਨ ਸੰਕੋਚ ਕੇ ਚੱਲਣਾ, ਆਪਣੇ ਚੋਲੇ ਨੂੰ ਹਮੇਸ਼ਾ ਫੜ ਕੇ ਰੱਖਦੇ ਸੀ ਅਤੇ ਜੀਵਨ ਭਰ ਚੋਲਾ ਫੜ ਕੇ ਰੱਖਿਆ, ਚਾਹੇ ਸੰਗਤ ਵਿੱਚ ਆਉਂਦੇ ਸੀ ਜਾਂ ਬਾਹਰ ਵਿਚਰਦੇ ਸੀ। ਸੋ ਉਹ ਇੱਕ ਜਿਹੜਾ ਲੈਸਨ ਹੈ ਹਿਸਟਰੀ ਦੇ ਵਿੱਚ, ਉਸ ਨੂੰ ਅਸੀਂ ਯੂਨੋ ਉਹਨੂੰ ਅਸੀਂ ਪ੍ਰਕਾਸ਼ਿਤ ਕਰ ਰਹੇ ਹਾਂ ਸਿੱਖ ਵਾਤਾਵਰਣ ਦਿਵਸ, ਜਿਹੜਾ ਕਿ ਗੁਰੂ ਹਰਿਰਾਏ ਜੀ ਦਾ ਗੁਰਗੱਦੀ ਦਿਵਸ ਹੈ, ਅਤੇ ਉਹ 14 ਮਾਰਚ ਨੂੰ ਨਾਲੇ ਚੇਤ ਪਹਿਲੀ ਚੜ੍ਹਦੀ ਹੈ। ਸੋ ਆਪਣੇ ਜਿਹੜੇ ਸਿੱਖਾਂ ਦਾ ਕੈਲੰਡਰ ਹੈ, ਚੇਤ ਪਹਿਲੀ ਸਾਡਾ ਨਵਾਂ ਸਾਲ ਚੜ੍ਹਦਾ, ਪਲੱਸ ਗੁਰੂ ਹਰਿਰਾਏ ਜੀ ਦਾ ਗੁਰਗੱਦੀ ਦਿਵਸ ਹੈ, ਅਤੇ ਗੁਰੂ ਹਰਿਰਾਏ ਜੀ ਦਾ ਜੀਵਨ ਕੁਦਰਤ ਨਾਲ ਜੁੜਿਆ ਹੋਣ ਕਰਕੇ ਅਸੀਂ 14 ਮਾਰਚ ਨੂੰ ਸਿੱਖ ਵਾਤਾਵਰਣ ਦਿਵਸ ਦੇ ਨਾਮ ਨਾਲ, ਰੂਪ ਨਾਲ ਸੰਸਾਰ ਭਰ ਵਿੱਚ ਅਸੀਂ ਇਹਨੂੰ ਐਡਵਰਟਾਈਜ਼ ਕਰ ਰਹੇ ਹਾਂ, ਇਹਨੂੰ ਆਪਾਂ ਸਿੱਖਾਂ ਦੇ ਸਾਹਮਣੇ ਲਿਆ ਰਹੇ ਹਾਂ। ਜਿਵੇਂ ਆਪ ਜੀ ਨੇ ਬਹੁਤ ਵਧੀਆ ਜ਼ਿਕਰ ਸਾਂਝਾ ਕੀਤਾ ਗੁਰੂ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਦਾਮਨ ਸੰਕੋਚੋ, ਜੇ ਅੱਜ ਦੀ ਮਨੁੱਖਤਾ ਵੀ ਆਪਣਾ ਦਾਮਨ ਸੰਕੋਚੇ, ਆਪਣੀਆਂ ਲੋੜਾਂ ਨੂੰ ਜਾਂ ਆਪਣੀ ਜੀਵਨ ਜਾਂਚ ਨੂੰ ਇਸ ਤਰੀਕੇ ਨਾਲ ਢਾਲੇ ਤਾਂ ਜੋ ਵਾਤਾਵਰਣ 'ਤੇ ਜਿਹੜਾ ਹੈ ਉਹ ਬੁਰਾ ਪ੍ਰਭਾਵ ਨਾ ਪਵੇ, ਤਾਂ ਫਿਰ ਮਹਾਰਾਜ ਨੂੰ ਅੱਜ ਵੀ ਮਹਾਰਾਜ ਖੁਸ਼ ਹੋਣਗੇ, ਕਿਉਂਕਿ ਮਹਾਰਾਜ ਸਦਾ ਹੀ ਦਿਆਲੂ ਨੇ ਅਤੇ ਸਦਾ ਹੀ ਉਹ ਵਾਤਾਵਰਣ ਪਵਨ ਗੁਰੂ ਪਾਣੀ ਪਿਤਾ ਵਾਲਾ ਜਿਹੜਾ ਸਿਧਾਂਤ ਉਹ ਦ੍ਰਿੜ ਕਰਾਉਣਾ ਚਾਹੁੰਦੇ ਨੇ। ਸੋ ਭਾਈ ਸਾਹਿਬ ਜੀ, ਆਪ ਜੀ ਨੇ ਜਿਵੇਂ ਸ਼ੁਰੂ 'ਚ ਕਿਹਾ ਸੀ ਕਿ ਆਪ ਜੀ ਗੁਰਦੁਆਰਿਆਂ ਦੇ ਵਿੱਚ ਵਾਤਾਵਰਣ ਦਿਵਸ ਜਿਹੜਾ ਸੀ ਪਲੇਟਫਾਰਮ ਐਜ਼ ਅ ਪਲੇਟਫਾਰਮ ਲੈਣਾ ਚਾਹੁੰਦੇ ਸੀ ਗੁਰਦੁਆਰਿਆਂ ਨੂੰ, ਸੋ ਕਿਸ ਢੰਗ ਨਾਲ ਆਪ ਜੀ ਗੁਰਦੁਆਰਿਆਂ ਦੀ ਜਾਂ ਵਿੱਦਿਅਕ ਸੰਸਥਾਵਾਂ ਦੀ ਵਰਤੋਂ ਇਸ ਕਾਰਜ ਲਈ ਕਰ ਸਕਦੇ ਹੋ ਜੀ? ਹਾਂਜੀ, ਜਿਹੜੇ ਮੈਂ ਸਮਝਦਾ ਵੀ ਗੁਰੂ ਘਰ ਨੇ ਜਿੱਥੇ ਜਿੱਥੇ ਵੀ ਨੇ, ਇਹਦੇ 'ਚ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਨੇ। ਨੰਬਰ 1 ਤੇ ਉੱਥੇ ਸੰਗਤ ਆ ਜੁੜਦੀ ਹੈ। ਸੋ ਗੁਰੂ ਘਰ ਜਿਵੇਂ ਸਾਡੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਸਾਡੇ ਵਿੱਦਿਅਕ ਅਦਾਰੇ ਨੇ ਜਿਹੜੇ ਉਹ ਗੁਰੂ ਘਰ ਨੇ ਸਿੱਖਾਂ ਦੇ। ਸੋ ਉੱਥੇ ਜਾ ਕੇ ਅਸੀਂ ਸਿੱਖਦੇ ਹਾਂ, ਜਦੋਂ ਯੂਨੋ ਆਪਾਂ ਸਵੇਰੇ ਪੜ੍ਹਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੋ ਉਹਦੇ ਨਾਲ ਜੁੜੀ ਹੋਈ ਸਾਰੀ ਜਿਹੜੀ ਗੱਲ ਹੈ ਉਹ ਸਾਨੂੰ ਉੱਥੋਂ ਜੀਵਨ ਜਾਚ ਮਿਲਦੀ ਹੈ। ਸੋ ਪਵਨ ਜਿਹੜਾ ਹੈ ਉਹ ਗੁਰੂ ਰੂਪ ਹੈ, ਪਾਣੀ ਪਿਤਾ ਰੂਪ ਹੈ, ਅਤੇ ਮਾਤਾ ਧਰਤੀ ਰੂਪ ਹੈ, ਹੈ ਨਾ, ਧਰਤੀ ਜਿਹੜੀ ਉਹ ਮਾਤਾ ਰੂਪ ਹੈ। ਸੋ ਇਹਨਾਂ ਦਾ ਸਤਿਕਾਰ ਅਸੀਂ ਸਿਰਫ ਬਾਣੀ ਗਾ ਕੇ ਨਹੀਂ, ਸੋ ਬਾਣੀ 'ਤੇ ਅਮਲ ਕਰਕੇ। ਸੋ ਸਾਡਾ ਜਿਹੜਾ ਇਹ ਸਿੱਖ ਵਾਤਾਵਰਣ ਦਿਵਸ ਮਨਾਉਣ ਦਾ ਜਿਹੜਾ ਕਾਰਨ ਹੀ ਇਹ ਹੈ ਕਿ ਪਵਨ ਦੀ ਸੇਵਾ ਜਿਹੜੀ ਉਹ ਬੂਟਾ ਲਾ ਕੇ ਹੋ ਸਕਦੀ, ਕਿਉਂਕਿ ਪਵਨ ਦੂਸ਼ਿਤ ਹੈ, ਅਤੇ ਬੂਟਾ ਲਾਉਣਾ, ਰੁੱਖ ਲਾਉਣਾ, ਰੁੱਖ ਦੀ ਸੰਭਾਲ ਕਰਨੀ, ਇਹ ਸਭ ਤੋਂ ਉੱਤਮ ਕਾਰਜ ਹੈ ਕਿ ਜਿਹੜਾ ਗੁਰੂ ਕਾ ਸਿੱਖ ਆਪਣਾ ਪ੍ਰਦੂਸ਼ਣ ਨੂੰ ਘਟਾਉਣ ਵਾਸਤੇ ਪਵਨ ਗੁਰੂ ਨੂੰ ਸਤਿਕਾਰ ਦੇਣ ਵਾਸਤੇ ਕਰ ਸਕਦਾ, ਜੋ ਮੈਂ ਸਮਝਦਾ। ਅਤੇ ਗੁਰੂ ਘਰਾਂ ਦੇ ਵਿੱਚੋਂ ਹੀ ਸਾਨੂੰ ਪਾਣੀ ਦੀ ਸੇਵਿੰਗ ਅਸੀਂ ਖੁਦ ਦੇਖਦੇ ਹਾਂ। ਮੈਂ ਖਿਆਲ ਵੀ ਤੁਸੀਂ ਆਪ ਗੁਰੂ ਘਰਾਂ 'ਚ ਜਿੰਨੇ ਵੀ ਲੋਕ ਜਾਂਦੇ ਹਾਂ, ਆਪਾਂ ਦੇਖਦੇ ਹਾਂ ਵੀ ਅਸੀਂ ਭਾਂਡੇ ਧੋਣ ਲੱਗੇ ਹਾਂ ਜਾਂ ਗੁਰੂ ਘਰਾਂ ਦੀ ਪਰਿਕਰਮਾ ਦੀ ਯੂਨੋ ਆਪਾਂ ਇਸ਼ਨਾਨ ਕਰਾਉਣ ਲੱਗੇ ਹਾਂ, ਅਸੀਂ ਪਾਣੀ ਦੀ ਵਰਤੋਂ ਸੁਚੱਜੀ ਕਰਦੇ ਹਾਂ ਕਿ ਨਹੀਂ, ਇਸ ਗੱਲ ਇਹ ਸਾਨੂੰ ਅੰਦਰ ਹੀ ਸਾਨੂੰ ਪਤਾ ਹੋਣੀ ਚਾਹੀਦੀ ਹੈ। ਅਸੀਂ ਆਪਣੇ ਆਪ 'ਤੇ ਚੈੱਕ ਰੱਖੀਏ, ਆਪਣੇ ਆਪ ਨੂੰ ਸਵਾਲ ਕਰੀਏ ਵੀ ਅਸੀਂ ਕਿੰਨਾ ਪਾਣੀ ਵਰਤ ਰਹੇ ਹਾਂ, ਵੀ ਪਾਣੀ ਦੀਆਂ ਬਾਲਟੀਆਂ ਨਾਲ ਸਫਾਈ ਹੋ ਸਕਦੀ ਕਿ ਥੋੜੀਆਂ ਬਾਲਟੀਆਂ ਨਾਲ ਬੋਕਰ ਲੈ ਕੇ ਵੀ, ਜਿੱਦਾਂ ਪੁਰਾਣੇ ਗੁਰਸਿੱਖ ਪੁਰਾਣੇ ਟਾਈਮ 'ਚ ਕਰਦੇ ਰਹੇ ਨੇ, ਉਹ ਕੀਤੀ ਜਾ ਸਕਦੀ ਹੈ। ਪਲੱਸ ਜਿਹੜਾ ਪਾਣੀ ਉਹ ਧਵਾਈ ਕਰਕੇ ਜਿਹੜਾ ਨਾਲੀਆਂ 'ਚ ਵਹਿ ਰਿਹਾ, ਮੈਂ ਸਮਝਦਾ ਉਹ ਪਾਣੀ ਦੇ ਵਿੱਚ ਵੱਧ ਤੋਂ ਵੱਧ ਮਿੱਟੀ ਦੇ ਕਣ ਨੇ, ਉਹਨੂੰ ਰੀਸਾਈਕਲ ਕੀਤਾ ਜਾ ਸਕਦਾ। ਸੋ ਜੇ ਮੰਨ ਲਓ ਪਰਿਕਰਮਾ 'ਚੋਂ ਪਾਣੀ ਜਾ ਰਿਹਾ ਨਾਲੀ 'ਚ, ਜੇ ਉਹਨੂੰ ਕਿਸੇ ਤਰੀਕੇ ਆਪਾਂ ਟੈਪ ਕਰੀਏ, ਇੱਕ ਸੈਪਰੇਟ ਟੈਂਕੀ ਬਣਾ ਦਈਏ, ਅਤੇ ਉਹ ਟੈਂਕੀ 'ਚੋਂ ਪਾਣੀ ਨਿਕਲ ਕੇ ਕਿਸੇ ਗਾਰਡਨ ਜਾਂ ਲੌਂਜ ਜਾਂ ਕਿਆਰੀ ਦੇ ਵਿੱਚ ਜਾਵੇ, ਅਤੇ ਜਿਹੜਾ ਫਰੈਸ਼ ਵਾਟਰ ਤਾਜ਼ਾ ਪਾਣੀ ਅਸੀਂ ਕਿਆਰੀ ਵਾਸਤੇ ਵਰਤਣਾ ਸੀ ਉਹ ਅਸੀਂ ਬਚਾ ਲਿਆ ਨਾ। ਸੋ ਪਾਣੀ ਪਿਤਾ ਦੀ ਜਿਹੜੀ ਕਦਰ ਹੈ ਉਹ ਸਾਨੂੰ ਗੁਰੂ ਘਰਾਂ ਦੇ ਵਿੱਚ ਇੱਦਾਂ ਇੰਪਲੀਮੈਂਟ ਕਰਨੀ ਚਾਹੀਦੀ। ਸਿਮਿਲਰਲੀ ਜਿਹੜਾ ਮਾਤਾ ਧਰਤ ਦਾ ਜਿਹੜਾ ਕੰਸੈਪਟ ਹੈ ਜੀ, ਇਹ ਬੜਾ ਵੱਡਾ ਵਿਸ਼ਾ ਹੈ। ਸੋ ਧਰਤੀ ਜਗ੍ਹਾ ਜਗ੍ਹਾ 'ਤੇ ਪ੍ਰਦੂਸ਼ਿਤ ਹੋ ਰਹੀ ਹੈ, ਕਿਤੇ ਅਸੀਂ ਕੂੜੇ ਦੇ ਢੇਰ ਦੇਖ ਰਹੇ ਹਾਂ, ਕਿਤੇ ਅਸੀਂ ਦੇਖਦੇ ਹਾਂ ਅੱਗਾਂ ਲੱਗ ਰਹੀਆਂ ਨੇ ਕੂੜੇ ਦੇ ਢੇਰਾਂ ਨੂੰ। ਸੋ ਕੈਮੀਕਲਸ ਜਿਹੜੇ ਨੇ ਉਹ ਹਰ ਖੇਤ ਦੇ ਵਿੱਚ ਪਾਏ ਜਾ ਰਹੇ ਨੇ, ਸਾਡੀਆਂ ਸਬਜ਼ੀਆਂ, ਅੰਨ, ਪਾਣੀ, ਮਤਲਬ ਹਰ ਪਾਸੇ ਕੈਮੀਕਲਸ ਆ ਚੁੱਕੇ। ਇੱਥੇ ਤੱਕ ਅਸੀਂ ਪੜ੍ਹਦੇ ਹਾਂ ਕਿ ਅੱਜ ਮਾਂ ਦੇ ਦੁੱਧ ਦੇ ਵਿੱਚ ਵੀ ਜਿਹੜੀ ਹੈ ਕੈਮੀਕਲ ਦੀ ਮਾਤਰਾ ਵੱਧ ਰਹੀ ਹੈ, ਕਿਉਂਕਿ ਅਸੀਂ ਖਾਂਦੇ ਵੀ ਉਹੀ ਹਾਂ, ਕੈਮੀਕਲ ਨਾਲ ਪ੍ਰੋਡਿਊਸ ਕੀਤਾ ਹੋਇਆ ਜਿਹੜਾ ਖਾਣਾ, ਅਤੇ ਸਾਡੇ ਪਾਣੀ ਦੇ ਵਿੱਚ ਵੀ ਉਹੋ ਹੀ ਜਿਹੜਾ ਮੀਂਹ ਦੇ ਪਾਣੀ ਨਾਲ ਵਹਿ ਕੇ ਉਹ ਨਹਿਰਾਂ ਦੇ ਵਿੱਚ ਜਾਂ ਧਰਤੀ ਦੇ ਹੇਠਾਂ ਸਮਾ ਜਾਂਦਾ ਪਾਣੀ, ਉਹੀ ਅਸੀਂ ਪੰਪ ਆਊਟ ਕਰਕੇ ਸਾਰਾ ਪੰਜਾਬ ਅਤੇ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਕੈਮੀਕਲ ਫਾਰਮਿੰਗ ਹੁੰਦੀ ਹੈ ਉਹ ਸਾਰਿਆਂ ਨੂੰ ਉਹੀ ਪੀਣਾ ਪੈ ਰਿਹਾ, ਉਹੀ ਖਾਣਾ ਪੈ ਰਿਹਾ। ਸੋ ਮੈਂ ਸਮਝਦਾ ਗੁਰੂ ਘਰਾਂ ਦੇ ਵਿੱਚ ਅਸੀਂ ਪਿਛਲੇ ਸਾਲ ਇੱਕ ਲਹਿਰ, ਇੱਕ ਆਵਾਜ਼ ਉਠਾਈ ਸੀ ਔਰਗੈਨਿਕ ਲੰਗਰ ਦੀ। ਸੋ ਤੁਸੀਂ ਇਹ ਸੋਚੋ ਵੀ ਮਾਤਾ ਖੀਵੀ ਜੀ ਅੱਜ ਇੱਥੇ ਹੋਣ, ਜਾਂ ਅਸੀਂ ਮੰਨ ਲਈਏ ਮਾਤਾ ਖੀਵੀ ਜੀ ਅੱਜ ਸਾਡੇ ਕੋਲ ਮੌਜੂਦ ਨੇ, ਅਤੇ ਕੀ ਉਹ ਚਾਹੁਣਗੇ ਕਿ ਗੁਰੂ ਘਰ ਦੇ ਵਿੱਚ ਉਹਨਾਂ ਦੇ ਬੇਟੇ ਬੇਟੀਆਂ ਜਿਹੜੇ ਬੱਚੇ ਆ ਰਹੇ ਨੇ
ਵੀ ਉਹਨਾਂ ਨੂੰ ਜ਼ਹਿਰ ਦੇ ਨਾਲ ਉਗਾਇਆ ਹੋਇਆ ਭੋਜਨ ਮੈਂ ਖਵਾਵਾਂ, ਇਹ ਹੋ ਸਕਦਾ? ਨਹੀਂ ਜੀ। ਸੋ ਉਹ ਤਾਂ ਇਹੀ ਚਾਹਣਗੇ ਕਿ ਮੇਰੇ ਬੱਚਿਆਂ ਦੀ ਸਿਹਤ ਹੈ ਜਿਹੜੀ ਬਹੁਤ ਵਧੀਆ ਰਹੇ, ਤਾਂ ਕਿ ਬੱਚੇ ਜਿਹੜੇ ਆਤਮਕ ਤਰੱਕੀ ਜਿਨ੍ਹਾਂ ਨੇ ਕਰਨੀ ਹੈ ਸਰੀਰਾਂ ਦੇ ਵਿੱਚ ਰਹਿ ਕੇ ਕਰਨੀ ਸਾਡੀ ਆਤਮਾ ਨੇ। ਸੋ ਆਤਮਾ ਦੇ ਲਈ ਮਾਤਾ ਖੀਵੀ ਸਾਨੂੰ ਇਹੀ ਕਹਿ ਸਕਦੇ ਨੇ ਵੀ ਬੱਚਿਓ ਵੀ ਜਿਹੜਾ ਭੋਜਨ ਹੈ ਉਹ ਤੁਸੀਂ ਬਿਲਕੁਲ ਗੁਰੂ ਨਾਨਕ ਦੇਵ ਜੀ ਜਿਵੇਂ ਖੇਤੀ ਕਰਦੇ ਸੀ ਨਾ ਉਵੇਂ ਕਰਕੇ ਉਗਾਓ, ਤਾਂ ਕਿ ਗੁਰੂ ਕੀਆਂ ਸੰਗਤਾਂ ਨੂੰ ਜਿਹੜਾ ਸਿਹਤਮੰਦ ਰਸਾਇਣ ਮੁਕਤ ਜ਼ਹਿਰ ਮੁਕਤ ਭੋਜਨ ਜਿਹੜਾ ਪ੍ਰੋਵਾਈਡ ਕੀਤਾ ਜਾ ਸਕੇ। ਸੋ ਇਹ ਇਹ ਥੋੜ੍ਹੇ ਬਹੁਤ ਨੁਕਤੇ ਨੇ ਇੱਦਾਂ ਦੇ ਕਿ ਗੁਰੂ ਘਰ ਦੇ ਵਿੱਚ ਅਸੀਂ ਯੂਨੋ ਜਿੰਨੀ ਸੰਗਤ ਆ ਜੁੜਦੀ ਹੈ, ਪਲੱਸ ਸਾਡੇ ਕੋਲ ਹੋਰ ਵੀ ਇੱਦਾਂ ਦੇ ਡਿਜ਼ਾਈਨਸ ਨੇ ਵੀ ਇਹ ਕਈ ਵਾਰੀ ਹੁੰਦਾ ਨਾ ਵੀ ਕਈ ਕਈ ਬਹੁਤ ਔਖੇ ਕੰਮ ਹੁੰਦੇ ਨੇ ਵੀ ਔਰਗੈਨਿਕ ਖੇਤੀ ਹਰ ਗੁਰੂ ਘਰ 'ਚ ਨਹੀਂ ਕੀਤੀ ਜਾ ਸਕਦੀ ਜਾਂ ਕਿ ਰਸੋਈ ਬਗੀਚਾ ਨਹੀਂ ਵੀ ਹੁੰਦਾ, ਅਤੇ ਉਹਦੇ ਲਈ ਸਾਡੇ ਕੋਲ ਇੱਦਾਂ ਦੇ ਪ੍ਰੋਗਰਾਮਸ ਨੇ ਵੀ ਤੁਸੀਂ ਸਿੱਖ ਵਾਤਾਵਰਣ ਦਿਵਸ 'ਤੇ ਕਥਾ ਕੀਰਤਨ ਦਾ ਆਯੋਜਨ ਕਰੋ। ਸੋ ਅਸੀਂ ਸਪੈਸ਼ਲ ਇੱਕ 7 ਪੁਆਇੰਟਸ 7 ਨੁਕਤੇ ਸੌਖੇ ਜਿਹੜੇ ਦਿੱਤੇ ਨੇ ਸੰਗਤ ਨੂੰ, ਜੇ ਉਹਨਾਂ 'ਚੋਂ ਇੱਕ ਇਹ ਹੈ ਕਿ ਨੇਚਰ ਥੀਮ ਦੇ ਉੱਤੇ ਕੁਦਰਤ ਦੇ ਉੱਤੇ ਤੁਸੀਂ ਕਥਾ ਕੀਰਤਨ ਦਾ ਗੁਰੂ ਘਰ ਦੇ ਵਿੱਚ ਆਯੋਜਨ ਕਰ ਸਕਦੇ ਹੋ, ਜਿਹਦੇ ਰਾਹੀਂ ਤੁਸੀਂ ਸੰਗਤ ਨੂੰ ਇਹ ਦੱਸ ਸਕਦੇ ਹੋ ਕਿ ਸਿੱਖ ਅਤੇ ਕੁਦਰਤ ਇੱਕ ਨੇ, ਸਾਡਾ ਬਹੁਤ ਪਿਆਰ ਭਰਿਆ ਰਿਸ਼ਤਾ ਹੈ। ਸੋ ਗੁਰਬਾਣੀ ਵੀ ਕਹਿੰਦੀ ਬਲਿਹਾਰੀ ਕੁਦਰਤ ਵਸਿਆ ਜਾਂ ਦੇਖ ਫੂਲ ਫੂਲ ਫੁੱਲੇ। ਸੋ 12 ਮਾਹ ਮਾਂਝ ਦੇ ਵਿੱਚ, ਈਵਨ ਆਪਣਾ 12 ਮਾਹ ਦੇ ਵਿੱਚ, ਸਵਈਆਂ ਦੇ ਵਿੱਚ, ਕਿਤੇ ਪਹਿਲੇ ਪਾਤਸ਼ਾਹ ਦੀ 5ਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਬਹੁਤ ਇੱਦਾਂ ਦੇ ਯੂਨੋ ਏਕ ਬਗੀਚਾ ਪੇੜ ਕਣ ਕਰਿਆ। ਸੋ ਇੱਦਾਂ ਦੇ ਸ਼ਬਦ ਆਉਂਦੇ ਨੇ ਜਿਹਦਾ ਸਾਨੂੰ ਪਤਾ ਲੱਗਦਾ ਕਿ ਸਿੱਖ ਦਾ ਅਤੇ ਕੁਦਰਤ ਦਾ ਬੜਾ ਪਿਆਰ ਵਾਲਾ ਰਿਸ਼ਤਾ। ਸੋ ਇੱਦਾਂ ਦੇ ਸ਼ਬਦ ਗਾਏ ਜਾ ਸਕਦੇ ਨੇ, ਕਥਾ ਕੀਤੀ ਜਾ ਸਕਦੀ ਹੈ। ਦੂਜਾ ਗੁਰੂ ਹਰ ਰਾਏ ਜੀ ਦੇ ਜੀਵਨ ਦੀ ਜਿਹੜੀ ਸਾਖੀ ਜਿਵੇਂ ਮੈਂ ਸੁਣਾਈ ਹੈ, ਸੋ ਇਹਦੇ ਬਾਰੇ ਕਥਾਵਾਚਕ ਗੱਲ ਕਰ ਸਕਦੇ ਨੇ। ਸੋ ਜੋ ਪਾਣੀ ਦੇ ਨਾਲ ਆਪਾਂ ਯੂਨੋ ਪੰਜਾਬ ਦੇ ਵਿੱਚ ਜੋ ਮਾਹੌਲ ਹੈ ਪਾਣੀ ਦੀ ਕਮੀ ਦਾ, ਉਹ ਦੁਨੀਆ ਭਰ 'ਚ ਸੇਮ ਹੈ, 3 ਫੁੱਟ ਪਾਣੀ ਸਾਡਾ ਡੂੰਘਾ ਜਾ ਰਿਹਾ ਹਰ ਸਾਲ। ਸੋ ਕਥਾਵਾਚਕਾਂ ਨੂੰ ਇਹ ਬੇਨਤੀ ਹੈ ਕਿ ਗੁਰੂ ਘਰਾਂ ਦੇ ਵਿੱਚ ਬੈਠ ਕੇ ਇਸ ਗੱਲ ਨੂੰ ਤੁਸੀਂ ਉਠਾਓ, ਇਸ ਮੁੱਦੇ ਨੂੰ ਸੰਗਤ ਦੇ ਸਾਹਮਣੇ ਲਿਆਓ ਕਿ ਗੁਰੂ ਘਰ ਇਹ ਗੱਲ ਸਿੱਖਣ ਵਾਸਤੇ ਕਿ ਅਸੀਂ ਦਾਮਨ ਸੰਕੋਚ, ਚਲੋ ਇਕੱਲਾ ਦਾਮਨ ਵਾਸਤੇ ਨਹੀਂ, ਪਾਣੀ ਦੀ ਸੰਕੋਚ ਵਰਤੋਂ ਜਿਹੜੀ ਆਪਾਂ ਹੈ ਨਾ ਇੱਕ ਵਰਤੋਂ ਹੁੰਦੀ ਇੱਕ ਦੁਰਵਰਤੋਂ ਅਸੀਂ ਬਚਣਾ। ਸੋ ਇਹਦੇ ਨਾਲ ਹੀ ਕਥਾ ਦੇ ਵਿੱਚ ਇਹ ਵੀ ਐਡ ਕੀਤਾ ਜਾ ਸਕਦਾ ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ ਥਰਮੋਕੋਲ ਦੇ ਭਾਂਡੇ। ਹਾਂਜੀ। ਸੋ ਹਰੇਕ ਕੀਰਤਨ ਸਮਾਗਮ 'ਤੇ ਕਿਤੇ ਬੱਚੇ ਦਾ ਨਾਮ ਰੱਖਣਾ, ਕਿਤੇ ਦਸਤਾਰਬੰਦੀ ਹੈ, ਸੋ ਪਰਿਵਾਰਾਂ ਵਾਲੇ ਉੱਥੋਂ ਭਾਂਡੇ ਯੂਨੋ ਪਤਾ ਨਹੀਂ ਮਾਂਜਣਾ ਔਖਾ ਕੰਮ ਹੋ ਗਿਆ ਅੱਜ ਸਟੀਲ ਦੇ, ਉਹ ਡਿਸਪੋਜ਼ੇਬਲ ਚਿੱਟੇ ਭਾਂਡੇ ਲੈ ਜਾਂਦੇ, ਉਹ ਦੇਖਣ ਨੂੰ ਤਾਂ ਬੜੇ ਸੋਹਣੇ ਆ ਜੀ, ਪਰ ਜਦੋਂ ਆਪਾਂ ਉਹਦੀ ਕੈਮੀਕਲ ਫਾਰਮੇਸ਼ਨ ਪੜ੍ਹੀਏ ਵੀ ਇਹ ਬਣਦੇ ਕਿਵੇਂ ਨੇ, ਸਾਰਾ ਪੈਟਰੋਲੀਅਮ ਪ੍ਰੋਡਕਟ ਹੈ ਉਹਦੇ ਵਿੱਚ, ਅਸੀਂ ਤੱਤੀਆਂ ਤੱਤੀਆਂ ਗਰਮਾ ਗਰਮ ਸਬਜ਼ੀਆਂ ਖੀਰ ਪੂੜੇ ਅਤੇ ਸਾਰਾ ਕੁਛ ਪਾ ਕੇ ਖਾਂਦੇ ਹਾਂ, ਸਾਨੂੰ ਇਹ ਵੀ ਨਹੀਂ ਪਤਾ ਵੀ ਉਹ ਭੋਜਨ ਦੇ ਨਾਲ ਅਸੀਂ ਕਿਹੜੀ ਜ਼ਹਿਰ ਸਾਡੇ ਅੰਦਰ ਜਾਂਦੀ ਹੈ। ਸੋ ਬਾਅਦ 'ਚੋਂ ਵੀ ਇਹ ਬਾਹਰ ਜਾ ਕੇ ਗਾਰਬੇਜ ਦੇ ਵਿੱਚ ਕੂੜੇ ਦੇ ਢੇਰਾਂ 'ਚ ਪੈਂਦੇ ਨੇ, ਕੋਈ ਇਹਨੂੰ ਅੱਗ ਲਾ ਦਿੰਦੇ ਅਤੇ ਹਵਾ ਪ੍ਰਦੂਸ਼ਿਤ ਹੁੰਦੀ ਹੈ, ਜਾਂ ਇਹ ਤੁਸੀਂ ਨਾਲ ਸੋਚੋ ਕਿ ਇਹ ਮਿੱਟੀ ਦੇ ਨਾਲ ਇੱਕ ਨਹੀਂ ਹੁੰਦੇ, ਇਹ ਗਲਦੇ ਹੀ ਨਹੀਂ, 10 ਲੱਖ ਸਾਲ ਬਾਅਦ ਵੀ ਜਿਹੜਾ ਥਰਮੋਕੋਲ ਦਾ ਭਾਂਡਾ ਹੈ ਇਹ ਟੁੱਟ ਜਾਏਗਾ, ਭੁਰ ਜਾਏਗਾ, ਇਹਦੇ ਕਣ ਨਿੱਕੇ ਨਿੱਕੇ ਬਣ ਜਾਣਗੇ, ਪਰ ਇਹ ਮਿੱਟੀ ਨਾਲ ਮਿੱਟੀ ਨਹੀਂ ਹੋਊਗਾ, ਉਹੀ ਰਹੂਗਾ ਜੋ ਜਿੱਦਾਂ ਬਣਿਆ ਸੀ, ਪੈਟਰੋਲੀਅਮ ਪੈਟਰੋਲੀਅਮ ਹੀ ਰਹੇਗਾ। ਸੋ ਇਹਨਾਂ ਤੋਂ ਸਾਨੂੰ, ਮੈਨੂੰ ਲੱਗਦਾ ਵੀ ਸਾਨੂੰ ਪਰਹੇਜ਼ ਕਰਕੇ ਸਾਨੂੰ ਸਟੀਲ ਦੇ ਭਾਂਡੇ ਜਾਂ ਜਿੱਥੇ ਡਿਸਪੋਜ਼ੇਬਲ ਹੀ ਵਰਤਣੇ ਆ ਤਾਂ ਪਤਲਾਂ ਦਾ ਆਪਾਂ ਵਰਤੋਂ ਕਰੀਏ ਜੋ ਆਪਣੇ ਕੋਲ ਨੇ, ਕਿਉਂਕਿ ਉਹਨੇ ਮਿੱਟੀ ਵਿੱਚ ਗਲ ਜਾਣਾ, 15 ਦਿਨ 'ਚ ਉਹਨੇ ਪੱਤੇ ਨੇ ਮਿੱਟੀ ਦਾ ਮਿੱਟੀ ਹੋ ਜਾਣਾ, ਸੋ ਉਹਨੇ ਉਪਜਾਊ ਹੀ ਕਰਨਾ। ਅਤੇ ਕਥਾਵਾਚਕਾਂ ਨੂੰ ਇਹ ਗੱਲਾਂ ਜਿਹੜੀਆਂ ਮੈਂ ਸਮਝਦਾ ਬਹੁਤ ਜ਼ਰੂਰੀ ਨੇ ਸੰਗਤ ਤੱਕ ਪਹੁੰਚਾਉਣਾ, ਕਿਉਂਕਿ ਮੇਰੀ ਆਵਾਜ਼ ਹਰੇਕ ਗੁਰੂ ਘਰ 'ਚ ਨਹੀਂ ਪਹੁੰਚ ਸਕਦੀ, ਸੋ ਕਥਾਵਾਚਕ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਇਸ ਤੋਂ ਇਲਾਵਾ ਅਸੀਂ ਕਹਿੰਦੇ ਹਾਂ ਵੀ ਗੁਰੂ ਘਰਾਂ ਦੇ ਵਿੱਚ ਬਾਈਸਾਈਕਲ 'ਤੇ ਰੈਲੀਆਂ ਕੀਤੀਆਂ ਜਾਣ, ਅਤੇ ਜਾਂ ਸੰਗਤ ਦੇ ਨਾਲ ਜਾ ਕੇ ਉਹਨਾਂ ਨੂੰ ਕੁਦਰਤੀ ਮਾਹੌਲ ਨੇਚਰ ਵਾਕ ਕੀਤੀ ਜਾ ਸਕਦੀ ਹੈ, ਵੀ ਤੁਸੀਂ ਕਿਸੇ ਦਿਨ ਸੰਗਤ ਨੂੰ ਕਹੋ ਵੀ ਆ ਜਾਓ ਆਪਾਂ ਪਾਰਕ ਦੇ ਵਿੱਚ, ਗੁਰੂ ਘਰ ਦੇ ਨਾਲ ਪਾਰਕ ਵੀ ਹੁੰਦਾ ਕਈ ਵਾਰੀ ਜਿੱਥੇ ਜਿੱਥੇ ਅਵੇਲੇਬਲ ਹੋਵੇ, ਵੀ ਆਓ ਜੇ ਅਸੀਂ ਆਰਤੀ ਬਾਹਰ ਕਰਕੇ ਦੇਖੀਏ ਖੁੱਲ੍ਹੇ ਆਕਾਸ਼ ਵਿੱਚ, ਗਗਨ ਮੈਂ ਥਾਲ ਗਾ ਕੇ ਦੇਖੀਏ, ਸੋ ਉਸ ਗੱਲ ਨਾਲ ਜਿਹੜਾ ਸਵਾਦ ਬਣਦਾ ਹੈ ਨਾ, ਬਿਲਕੁਲ ਕੁਦਰਤ ਨਾਲ ਪ੍ਰੇਮ ਵਧੇਗਾ, ਸੰਗਤ ਜਿਹੜੀ ਕੁਦਰਤ ਪ੍ਰਤੀ ਜਾਗਰੂਕ ਹੋਏਗੀ ਹੈ ਨਾ। ਜੀ ਜੀ। ਸੋ ਇਹ ਮੈਂ ਜਿਹੜੇ 7 ਸਰਲ ਨੁਕਤੇ ਮੈਂ ਉਹਨਾਂ 'ਚੋਂ ਕੁਛ ਤੁਹਾਨੂੰ ਦੱਸੇ ਨੇ ਵੀ ਇਹਨਾਂ ਰਾਹੀਂ ਸੰਗਤ ਤੱਕ ਸਿੱਖ ਵਾਤਾਵਰਣ ਦਿਵਸ ਮਨਾ ਕੇ ਬੜੇ ਵੱਡੇ ਸੁਨੇਹੇ 'ਤੇ ਉਹਨਾਂ 'ਤੇ ਅਸੀਂ ਅਮਲ ਕਿਵੇਂ ਕਰਨਾ ਹੈ, ਇਹ ਸਾਰਾ ਮੈਸੇਜ ਪਹੁੰਚਾਇਆ ਜਾ ਸਕਦਾ। ਹਾਂਜੀ, ਔਰਗੈਨਿਕ ਲੰਗਰ ਦੀ ਆਪ ਜੀ ਨੇ ਗੱਲ ਕੀਤੀ ਸੀ, ਤਾਂ ਪਿਛਲੇ ਸਾਲ ਮੇਰੇ ਖਿਆਲ 'ਚ ਵਾਤਾਵਰਨ ਦਿਵਸ ਦੇ ਦਿਨ ਹੀ ਜਿਹੜੀ ਦਰਬਾਰ ਸਾਹਿਬ ਵਿਖੇ ਵੀ, ਅੰਮ੍ਰਿਤਸਰ ਸਾਹਿਬ ਵਿਖੇ ਵੀ ਔਰਗੈਨਿਕ ਲੰਗਰ ਦੀ ਸ਼ੁਰੂਆਤ ਹੋਈ ਸੀ, ਉੱਥੇ ਪਰ ਸੰਗਤ ਦਾ ਬਹੁਤ ਜਿਹੜਾ ਹੈ ਇਕੱਠ ਹੁੰਦਾ, ਸੋ ਸੰਭਵ ਤਾਂ ਨਹੀਂ, ਪਰ ਕੀ ਕੀਤਾ ਜਾ ਸਕਦਾ ਲੰਗਰ ਦੇ ਵਿੱਚ? ਹਾਂਜੀ ਹਾਂਜੀ, ਔਰਗੈਨਿਕ ਫੂਡ ਵੈਸਟ। ਹਾਂਜੀ, ਜਿਵੇਂ SGPC ਸ਼੍ਰੋਮਣੀ ਕਮੇਟੀ ਦੇ ਕੋਲ ਜਿਵੇਂ 17 ਏਕੜ ਸਤਲਾਣੀ ਸਾਹਿਬ ਵਿਖੇ ਉਹਨਾਂ ਨੇ ਜਿਹੜੀ ਡੈਡੀਕੇਟ ਕੀਤੀ ਲੈਂਡ, ਵੀ ਉੱਥੇ ਕੁਦਰਤੀ ਖੇਤੀ ਕੀਤੀ ਜਾਊਗੀ, ਅਤੇ ਉੱਥੋਂ ਤੁਸੀਂ ਕਹਿ ਲਓ ਵੀ 80,000 ਸੰਗਤ ਜਿੱਥੇ ਰੋਜ਼ ਭੋਜਨ ਛਕਦੀ ਹੋਵੇ, ਲੰਗਰ ਛਕਦੀ ਹੋਵੇ, ਉੱਥੋਂ ਸਾਰਾ ਕੁਛ ਮੁਹੱਈਆ ਨਹੀਂ ਕਰਾਇਆ ਜਾ ਸਕਦਾ। ਸੋ ਇਹ ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਉੱਥੇ
ਲੈ ਕੇ ਜਾਂਦੇ ਹਾਂ ਆਪਣੇ ਵੱਲੋਂ ਇੱਕ ਡੋਨੇਸ਼ਨ ਲੈ ਕੇ ਜਾਂਦੇ ਹਾਂ ਜਦੋਂ ਪਹਿਲੀ ਫਸਲ ਨਿਕਲਦੀ ਹੈ। ਹਾਂਜੀ ਸੋ ਅਸੀਂ ਜਿਹੜੀ ਗੁਰੂ ਘਰ ਦੇ ਵਿੱਚ ਲੈ ਕੇ ਜਾਈਏ ਉਹ ਔਰਗੈਨਿਕ ਹੋਵੇ, ਪ੍ਰੋਡਕਟ ਜਿਹੜਾ ਆਪਣਾ ਫਸਲ ਹੈ ਜਿਹੜੀ ਔਰਗੈਨਿਕ ਹੋਵੇ, ਸਬਜ਼ੀਆਂ ਅਸੀਂ ਜਾ ਕੇ ਗੁਰੂ ਘਰ ਅਸੀਂ ਅਰਪਿਤ ਕਰਦੇ ਹਾਂ ਮਹਾਰਾਜ ਅੱਗੇ, ਕੋਸ਼ਿਸ਼ ਕਰੀਏ ਵੀ ਵੱਧ ਤੋਂ ਵੱਧ ਉੱਥੇ ਰਸਾਇਣ ਮੁਕਤ ਭੋਜਨ ਲੈ ਕੇ ਜਾਈਏ, ਕਿਉਂਕਿ ਮਾਤਾ ਖੀਵੀ ਜੀ ਇਹੀ ਚਾਹੁੰਦੇ ਨੇ। ਸਾਨੂੰ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਚਾਹੀਦਾ, ਖਾਸ ਆਪਣੇ ਘਰ ਵਿੱਚ ਰਸੋਈ ਬਗੀਚਿਆਂ ਦੀ ਵੀ ਸ਼ੁਰੂਆਤ ਕਰਨੀ ਚਾਹੀਦੀ ਹੈ। ਸੋ ਦਰਬਾਰ ਸਾਹਿਬ ਦੇ ਜਿਹੜਾ 80,000 ਰੋਜ਼ ਦਾ ਟੀਚਾ ਪੂਰਾ ਕਰਨ ਲੱਗਿਆਂ ਮੇ ਵੀ ਸਾਨੂੰ ਕਈ ਸਾਲ ਲੱਗ ਜਾਣ, ਪਰ ਪਿਛਲੇ ਸਾਲ ਮਾਰਚ ਦੇ ਵਿੱਚ ਜਿਹੜੀ ਇਹ ਪਹਿਲ ਹੋਈ ਹੈ ਦਰਬਾਰ ਸਾਹਿਬ ਵੱਲੋਂ, ਇਹ ਬਹੁਤ ਮੁਬਾਰਕ ਪਹਿਲ ਹੈ। ਇਹਦੇ ਨਾਲ ਸੰਸਾਰ ਭਰ ਦੇ ਵਿੱਚ ਇਹ ਮੈਸੇਜ ਗਿਆ ਕਿ ਹਰੇਕ ਧਰਮ ਨੂੰ ਇਹ ਮੈਸੇਜ ਗਿਆ, ਹਰੇਕ ਕੰਟਰੀ ਦੇ ਵਿੱਚ ਇਹ ਮੈਸੇਜ ਗਿਆ ਕਿ ਜਿਹੜੇ ਸਿੱਖ ਨੇ ਇਹ ਵਾਤਾਵਰਣ ਪ੍ਰਤੀ ਜਿਹੜੇ ਨੇ ਯਤਨਸ਼ੀਲ ਨੇ, ਉਹਨੂੰ ਪ੍ਰੋਟੈਕਟ ਕਰਨ ਵਾਲੇ ਨੇ, ਅਤੇ ਇਹਨਾਂ ਦੀਆਂ ਸਿਰਫ ਕਥਾ ਕਹਾਣੀਆਂ ਨਹੀਂ, ਇਹਨਾਂ ਦੀ ਗੁਰਬਾਣੀ ਅਤੇ ਇਤਿਹਾਸ ਇਹ ਭਰਿਆ ਪਿਆ ਵਾਤਾਵਰਣ ਪ੍ਰੇਮ ਨਾਲ, ਅਤੇ ਵਾਤਾਵਰਣ ਦੀ ਜਿਹੜੀ ਸੁਰੱਖਿਆ ਕਰਨ ਲਈ ਇਹਨਾਂ ਦਾ ਇਤਿਹਾਸ ਭਰਿਆ ਹੋਇਆ। ਜਿਵੇਂ ਆਪ ਜੀ ਨੇ ਕਿਹਾ ਕਿ ਗੁਰਬਾਣੀ ਵਿੱਚ ਵੀ ਵਾਤਾਵਰਣ ਦੀ ਸਾਂਭ ਸੰਭਾਲ ਪ੍ਰਤੀ ਸਾਨੂੰ ਜਿਹੜਾ ਸੁਚੇਤ ਕੀਤਾ ਗਿਆ ਹੈ, ਜੀ ਸੋ ਅਸੀਂ ਚਾਹਾਂਗੇ ਕਿ ਆਪ ਜੀ ਸਾਡੇ ਦਰਸ਼ਕਾਂ ਨਾਲ ਗੁਰਬਾਣੀ ਵਿੱਚ ਉਦਾਹਰਨਾਂ ਥੋੜੀਆਂ ਜਿਹੀਆਂ ਹੋਰ ਸਾਂਝੀਆਂ ਕਰੋ ਜੀ। ਹਾਂਜੀ, ਜਿਹੜਾ ਕਈ ਸ਼ਬਦ ਵੈਸੇ ਆਉਂਦੇ ਨੇ ਗੁਰਬਾਣੀ ਵਿੱਚ, ਪਰ ਆਸਾ ਦੀ ਵਾਰ ਵਿੱਚ ਖਾਸ ਕਰਕੇ ਆਉਂਦਾ ਕੁਦਰਤ ਦੀਸੈ ਕੁਦਰਤ ਸੁਣੀਐ ਕੁਦਰਤ ਭਉ ਸੁਖਸਾਰ, ਉਹਦੇ 'ਚ ਇਹ ਵੀ ਆਉਂਦਾ ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਪਿਆਰ। ਗੁਰਬਾਣੀ ਵਿੱਚ ਜਦੋਂ ਕਹਿੰਦੇ ਨੇ ਬਲਿਹਾਰੀ ਕੁਦਰਤ ਵਸਿਆ, ਹਾਂਜੀ ਵੀ ਮੈਂ ਵਾਰਨੇ ਜਾਂਦਾ ਜਿਹੜਾ ਪਰਮਾਤਮਾ ਕੁਦਰਤ ਵਿੱਚ ਵਸਦਾ। ਸੋ ਸਾਨੂੰ ਇਹ ਗੁਰਬਾਣੀ ਤੋਂ ਜਿਹੜੀ ਸੇਧ ਮਿਲਦੀ ਹੈ, ਅਸੀਂ ਇੱਕ ਕੰਪਾਈਲੇਸ਼ਨ ਵੀ ਕੀਤੀ ਹੈ, ਈਕੋ ਸਿੱਖ ਵੈਬਸਾਈਟ 'ਤੇ ਸਾਡੀ ਪਈ ਹੈ, ਏਕ ਬਗੀਚਾ ਕਰਕੇ ਅਸੀਂ ਇੱਕ ਛੋਟੀ ਜਿਹੀ ਬੁੱਕਲੈਟ ਕੰਪਾਈਲ ਕੀਤੀ PDF, ਜਿਹਦੇ ਵਿੱਚ 37-38 ਸ਼ਬਦ ਅਜਿਹੇ ਨੇ ਜਿਹੜੇ ਸਾਨੂੰ ਵਾਤਾਵਰਨ ਪ੍ਰੇਮ ਬਾਰੇ ਦੱਸਦੇ ਨੇ, ਅਤੇ ਉਹ ਹੀ ਸੰਗਤ 14 ਮਾਰਚ ਨੂੰ ਗਾ ਕੇ ਉਹਦਾ ਉਹਦਾ ਲਾਭ ਲੈ ਸਕਦੇ ਵੀ ਇਸ ਗੱਲ ਨਾਲ ਅਸੀਂ ਕਨੈਕਟ ਕਰ ਸਕਦੇ ਹਾਂ। ਸੋ ਜਿਹੜੀ ਪਵਨ ਪਾਣੀ ਅਤੇ ਧਰਤੀ ਦੀ ਗੱਲ ਹੈ, ਇਹ ਸਾਡੇ ਉਦਾਂ ਦੇ ਹੀ ਰਿਸ਼ਤੇ ਨੇ ਜਿਵੇਂ ਅਸੀਂ ਸਾਡਾ ਪਰਿਵਾਰ ਹੀ ਹੋਵੇ। ਹਾਂਜੀ, ਸੋ ਜਦ ਤੱਕ ਪਰਿਵਾਰ ਵੀ ਸਾਡੀ ਪਾਲਣਾ ਕਰਦਾ ਨਾ, ਤੁਹਾਨੂੰ ਪਤਾ ਮਾਂ ਬੱਚੇ ਦੇ ਜਨਮ ਤੋਂ ਲੈ ਕੇ ਬੱਚੇ ਦੇ ਐਂਡ ਤੱਕ ਜਦ ਤੱਕ ਉਹ ਜਿਉਂਦੀ ਰਹਿੰਦੀ ਹੈ, ਬੱਚਾ ਜਿਉਂਦਾ ਰਹਿੰਦਾ, ਮਾਂ ਆਪਣਾ ਆਪ ਵਾਰਦੀ ਰਹਿੰਦੀ ਹੈ। ਉਵੇਂ ਹੀ ਸਾਡੀ ਜਿਹੜੀ ਮਾਤਾ ਧਰਤ ਹੈ ਨਾ, ਉਹ ਸਾਨੂੰ ਸਭ ਕੁਝ ਦਿੰਦੀ ਹੈ, ਇਹ ਜਿਹੜੇ ਕੱਪੜੇ ਅਸੀਂ ਪਾਉਂਦੇ ਹਾਂ, ਜਿਹੜਾ ਭੋਜਨ ਅਸੀਂ ਖਾਂਦੇ ਹਾਂ, ਪਾਣੀ ਅਸੀਂ ਪੀਂਦੇ ਹਾਂ, ਹਵਾ ਅਸੀਂ ਲੈਂਦੇ ਹਾਂ, ਇਹ ਧਰਤੀ ਮਾਂ ਦੀ ਤਾਂ ਦੇਣ ਹੈ। ਸੋ ਜੇ ਉਹ ਸਾਡੀ ਪਰਵਾਹ ਕਰ ਰਹੀ ਹੈ, ਸਾਡੀ ਪਾਲਣਾ ਕਰ ਰਹੀ ਹੈ, ਅਤੇ ਪੁੱਤਰ ਦਾ ਫਰਜ਼ ਨਹੀਂ ਬਣਦਾ ਕਿ ਮਾਂ ਨੂੰ ਜਦੋਂ ਕੋਈ ਬਿਮਾਰੀ ਹੋਵੇ ਜਾਂ ਉਹਨੂੰ ਕੋਈ ਇੰਨੀ ਭਿਆਨਕ ਪੋਲਿਊਸ਼ਨ ਵਰਗੀ ਬਿਮਾਰੀ ਹੋਵੇ, ਪੁੱਤਰ ਦਾ ਸੇਮ ਫਰਜ਼ ਹੈ। ਇਸੇ ਕਰਕੇ ਤਾਂ ਮਹਾਰਾਜ ਨੇ ਸਾਨੂੰ ਗ੍ਰਸਥ ਪ੍ਰਧਾਨ ਕਿਹਾ ਵੀ ਜੇ ਕੁਦਰਤ ਨੂੰ ਸਮਝਣਾ, ਜੀਵਨ ਜਾਂਚ ਸਿੱਖਣੀ ਹੈ, ਅਤੇ ਗ੍ਰਸਥੀ ਵਿੱਚ ਰਹਿ ਕੇ ਸਿੱਖ ਸਕਦਾ ਬੰਦਾ। ਸੋ ਮਾਂ ਪਿਓ ਦੀ ਸੇਵਾ ਅਤੇ ਮਾਤਾ ਧਰਤ ਦੀ ਸੇਵਾ, ਇਹ ਬਿਲਕੁਲ ਸੇਮ ਹੈ ਕਰਨ ਦਾ ਤਰੀਕਾ। ਹਾਂਜੀ ਹਾਂਜੀ ਭਾਈ ਸਾਹਿਬ ਜੀ, ਹੋਰ ਆਪ ਜੀ ਦੀ ਸੰਸਥਾ ਵੱਲੋਂ ਪੰਜਾਬ ਵਿੱਚ ਜਾਂ ਇੰਡੀਆ ਦੇ ਵਿੱਚ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਵਾਤਾਵਰਣ ਦਿਵਸ ਨੂੰ ਮਨਾਉਣ ਦੇ ਲਈ, ਹੁਣ ਜਿਹੜਾ 14 ਮਾਰਚ ਨੂੰ ਆ ਰਿਹਾ ਜੀ? ਹਾਂਜੀ, ਅਸੀਂ ਇੰਡੀਆ ਦੇ ਵਿੱਚ ਹਰੇਕ ਸ਼ਹਿਰ ਵਿੱਚ ਜਿੱਥੇ ਗੁਰੂ ਘਰ ਨੇ ਅਤੇ ਜਿੱਥੇ ਸਿੱਖਾਂ ਦੀਆਂ ਟੀਮਾਂ ਸਾਨੂੰ ਮਿਲਦੀਆਂ, ਵੀ ਨੌਜਵਾਨ ਸਿੱਖ ਵੀਰ ਭੈਣਾਂ ਮਿਲਦੇ ਨੇ, ਉਹਨਾਂ ਸਾਰਿਆਂ ਨਾਲ ਅਸੀਂ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਬੇਨਤੀ ਵੀ ਕਰਦਾ ਜਿਨ੍ਹਾਂ ਨਾਲ ਅਸੀਂ ਕੰਟੈਕਟ ਨਹੀਂ ਕਰ ਪਾਏ, ਉਹ ਸਾਨੂੰ ਕਿਰਪਾ ਕਰਕੇ ਕੰਟੈਕਟ ਕਰਨਾ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਆਪਣੇ ਆਪਣੇ ਸ਼ਹਿਰ ਦੇ ਵਿੱਚ ਇੱਕ ਸਟੇਅਰਿੰਗ ਕਮੇਟੀ ਬਣਾਓ ਅਤੇ ਵਾਤਾਵਰਣ ਦੇ ਮੁੱਦੇ ਉੱਤੇ ਸਿੱਖ ਵਾਤਾਵਰਣ ਦਿਵਸ ਮਨਾਓ। ਸਮਰ ਕੈਂਪ ਅੱਗੋਂ ਜਿਹੜੇ 3 ਮਹੀਨਿਆਂ ਬਾਅਦ ਗਰਮੀਆਂ 'ਚ ਆਉਂਦੀ ਛੁੱਟੀ, ਉਦੋਂ ਵੀ ਇੱਕ ਦਿਨ ਅਜਿਹਾ ਜ਼ਰੂਰ ਰੱਖੋ ਜਿਸ ਦਿਨ ਗੁਰਬਾਣੀ ਕੀਰਤਨ ਜਾਂ ਤੁਸੀਂ ਕੁਦਰਤ ਦੇ ਮਾਹੌਲ ਵਿੱਚ ਇੱਕ ਵਾਰੀ ਵਿਚਰ ਕੇ ਆਓ ਬੱਚਿਆਂ ਦੇ ਨਾਲ, ਵੀ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਤੋਂ ਹੀ ਅਸੀਂ ਧਰਤੀ ਉਧਾਰੀ ਲੈ ਰੱਖੀ, ਅਸੀਂ ਛੱਡ ਕੇ ਜਾਣਾ ਸਾਰਿਆਂ ਨੇ। ਸੋ ਆਉਣ ਵਾਲੀ ਜਿਹੜੀ ਸਾਡੀ ਪਨੀਰੀ ਹੈ ਆਪਣੇ ਬੱਚੇ ਨੇ ਸਾਡੇ, ਉਹਨਾਂ ਨੂੰ ਅਸੀਂ ਹੁਣੇ ਹੀ ਜੋੜ ਕੇ ਰੱਖੀਏ ਕੁਦਰਤ ਦੇ ਨਾਲ। ਸੋ ਇੱਦਾਂ ਜਿਹੜੀ ਸਟੇਅਰਿੰਗ ਕਮੇਟੀ ਹੋਊਗੀ ਸ਼ਹਿਰਾਂ ਦੇ ਵਿੱਚ, ਜਿਹੜੀ ਅਸੀਂ ਬੇਨਤੀ ਕਰ ਰਹੇ ਹਾਂ ਅਤੇ ਕਈ ਜਗ੍ਹਾ ਬਣ ਵੀ ਚੁੱਕੀ ਹੈ, ਜਿਵੇਂ ਆਸਾਮ ਵਿੱਚ ਸਟੇਅਰਿੰਗ ਕਮੇਟੀ ਬਣ ਗਈ ਹੈ, ਬੈਂਗਲੌਰ ਦੇ ਵਿੱਚ, ਚੇਨਈ ਦੇ ਵਿੱਚ, ਦਿੱਲੀ ਦੇ ਵਿੱਚ। ਸੋ ਇੱਦਾਂ ਕਰਕੇ ਕਈ ਅਨੇਕਾਂ ਸ਼ਹਿਰ ਇੱਥੇ ਇੰਡੀਆ ਦੇ ਵਿੱਚ ਅਤੇ ਅਨੇਕਾਂ ਹੀ ਬਾਹਰਲੇ ਮੁਲਕਾਂ 'ਚ ਵੀ ਅਸੀਂ ਬੇਨਤੀ ਕਰ ਰਹੇ ਹਾਂ ਕਿ ਸੰਗਤ ਜਿੱਥੇ ਜਿੱਥੇ ਬੈਠੀ ਹੈ, ਸਿੱਖ ਵਾਤਾਵਰਣ ਦਿਵਸ ਦੇ ਲਈ 7 ਜਿਹੜੇ ਨੁਕਤੇ ਨੇ ਉਹਨਾਂ 'ਚੋਂ ਕੋਈ ਇੱਕ ਜਾਂ ਸਾਰੇ ਚੁਣ ਕੇ ਆਪਣੀ ਸਹੂਲੀਅਤ ਦੇ ਅਨੁਸਾਰ 14 ਮਾਰਚ ਜਾਂ ਉਹਦੇ ਅੱਗੇ ਪਿੱਛੇ ਕੋਈ ਵੀ ਦਿਨ ਜਿਹੜਾ ਲੱਗਦਾ, ਉਹ ਦਿਵਸ ਨੂੰ ਮਨਾਉਣ ਦਾ ਜਿਹੜਾ ਅਸੀਂ ਢੰਗ ਦੱਸਿਆ, ਉਹ ਕੁਦਰਤ ਨਾਲ ਕਨੈਕਟ ਕਰਨ ਦਾ, ਕੁਦਰਤ ਨੂੰ ਪਿਆਰ ਕਰਨ ਦਾ, ਕੁਦਰਤ ਲਈ ਆਪਣਾ ਆਪਾ ਵਾਰਨ ਅਤੇ ਆਪਣੀਆਂ ਜਿਹੜੀਆਂ ਸਾਡੀਆਂ ਹੈਬਿਟਸ ਨੇ, ਰੋਜ਼ਮਰ੍ਹਾ ਦੇ ਜੀਵਨ ਸਟਾਈਲ ਹੈ ਸਾਡਾ, ਲਾਈਫ ਸਟਾਈਲ ਹੈ, ਉਹਨੂੰ ਚੇਂਜ ਕਰੀਏ। ਵੀ ਕਿਤੇ ਅਸੀਂ ਵੇਸਟਫੁੱਲ ਹੋ ਰਹੇ ਹਾਂ ਕੱਪੜੇ ਖਰੀਦਣ ਦੇ ਵਿੱਚ, ਬਹੁਤ ਸਾਨੂੰ ਇਹ ਸਮਝਣਾ ਚਾਹੀਦਾ ਕਿ ਕੱਪੜੇ ਜਦੋਂ ਅਸੀਂ ਖਰੀਦਦੇ ਹਾਂ ਅਤੇ ਇੱਕ ਟੀ ਸ਼ਰਟ ਜਿਹੜੀ ਹੁੰਦੀ ਹੈ 2700 ਲੀਟਰ ਪਾਣੀ ਵਰਤ ਕੇ ਇੱਕ ਟੀ ਸ਼ਰਟ ਸਾਡੇ ਹੱਥ 'ਚ ਪਹੁੰਚਦੀ ਹੈ। ਸੋ ਜੀਨਸ ਨੂੰ ਜਿਹੜੀ ਅਸੀਂ ਪਾਉਂਦੇ ਹਾਂ
ਉਹਨੂੰ ਕਈ ਵਾਰੀ 5-6 ਹਜ਼ਾਰ ਲੀਟਰ ਉਹਦੀ ਡਾਈਂਗ, ਫਿਰ ਉਹਦੀ ਵਾਸ਼ਿੰਗ, ਪਹਿਲਾਂ ਤਾਂ ਆਪਣਾ ਜਦੋਂ ਕਾਟਨ ਲਾਈ ਜਾਂਦੀ ਉੱਥੇ ਬੜਾ ਪਾਣੀ ਪੈਂਦਾ। ਸੋ ਇੱਕ ਇੱਕ ਜੀਨਸ ਨੂੰ 5-5 ਹਜ਼ਾਰ ਲੀਟਰ ਪਾਣੀ ਲੱਗਦਾ। ਕਿਤੇ ਅਸੀਂ ਬਹੁਤ ਕੱਪੜੇ ਤਾਂ ਨਹੀਂ ਆਪਣੀ ਜਿਹੜੀ ਬਾਰੀ ਹੈ ਉਹਨੂੰ ਭਰੀ ਰੱਖਦੇ ਹਾਂ, ਅਤੇ ਜ਼ਰੂਰਤ ਤੋਂ ਵੱਧ ਕੱਪੜੇ ਹੋਣਾ ਵੀ ਉਹ ਕੱਪੜੇ ਵੀ ਪਏ ਰਹਿੰਦੇ ਨੇ, ਹਾਂਜੀ ਸੋ ਧਰਤੀ ਨੂੰ ਵੀ ਉਹਦਾ ਨੁਕਸਾਨ ਪਹੁੰਚ ਰਿਹਾ। ਹਾਂਜੀ ਇਹੀ ਗੱਲ ਹੈ ਜੀ, ਸਾਡੀ ਹਰੇਕ ਯੂਜ਼ ਵੀ ਅਸੀਂ ਲੰਗਰ ਦੇ ਵਿੱਚ ਵੀ ਜਦੋਂ ਅਸੀਂ ਦੇਖਦੇ ਹਾਂ ਵੀ ਥਾਲੀਆਂ 'ਚ ਪਾਉਣ ਲੱਗੇ ਹਾਂ, ਸੋਚੀਏ ਵੀ ਕਿੰਨੇ ਭੁੱਖੇ ਲੋਕ ਬਾਹਰ ਮਰ ਰਹੇ ਨੇ, ਅਤੇ ਹਾਂਜੀ ਅਸੀਂ ਜੇ ਉੱਥੇ ਭੋਜਨ ਛੱਡ ਕੇ ਆਉਂਦੇ ਜਾਂ ਲੋੜ ਤੋਂ ਵੱਧ ਵਰਤਾ ਦਿੰਦੇ ਹਾਂ, ਇਹ ਸਾਡੀ ਆਪਣੀ ਰਿਸਪੋਂਸੀਬਿਲਟੀ ਹੈ। ਹਾਂਜੀ ਸੇਮ ਅਸੀਂ ਭਾਂਡੇ ਧੋਣ ਬਾਰੇ ਜਿਹੜੀ ਸੋਚੀਏ, ਫਰਸ਼ਾਂ ਦੀ ਧੁਆਈ ਬਾਰੇ ਸੋਚੀਏ, ਸਾਡੀਆਂ ਸੈਲੀਬ੍ਰੇਸ਼ਨਸ ਦੇ ਵਿੱਚ ਜਦੋਂ ਅਸੀਂ ਇਵਨ ਗ੍ਰੀਨ ਆਪਣੇ ਨਗਰ ਕੀਰਤਨਸ ਜਿਹੜੇ ਹੁੰਦੇ ਨੇ ਉਹਦੇ ਵਿੱਚ ਕੂੜਿਆਂ ਦੇ ਇੰਨੇ ਢੇਰ ਲੱਗਦੇ ਨੇ। ਹਾਂਜੀ ਸੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸੰਕੋਚਨ ਲਈ, ਦਾਮਨ ਸੰਕੋਚ ਚਲੋ ਦਾ ਸੰਦੇਸ਼ ਜਿਹੜਾ ਗੁਰੂ ਹਰਿਰਾਏ ਜੀ ਨੇ ਸਾਨੂੰ ਦਿੱਤਾ ਉਹਨੂੰ ਦ੍ਰਿੜ ਕਰਨ ਦਾ ਉਪਰਾਲਾ ਕਰ ਰਹੇ ਹਾਂ ਜੀ। ਭਾਈ ਸਾਹਿਬ ਜੀ, ਆਪ ਜੀ ਨੇ ਬਹੁਤ ਵਧੀਆ ਜਾਣਕਾਰੀ ਵਾਤਾਵਰਣ ਸੰਭਾਲ ਦੇ ਪ੍ਰਤੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ। ਜੀ ਜਾਂਦੇ ਜਾਂਦੇ ਆਪ ਜੀ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ? ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿੱਥੇ ਵੀ ਤੁਸੀਂ ਬੈਠੇ ਹੋ, ਗੁਰੂ ਹਰਿਰਾਏ ਜੀ ਨੂੰ ਸਮਰਪਿਤ 14 ਮਾਰਚ ਜਾਂ ਇਸ ਦੇ ਅੱਗੇ ਪਿੱਛੇ ਇਸ ਹਫ਼ਤੇ ਵਿੱਚ ਕੋਈ ਵੀ ਦਿਨ ਚੂਜ਼ ਕਰਕੇ 14 ਮਾਰਚ ਦਾ ਜਿਹੜਾ ਸਿੱਖ ਵਾਤਾਵਰਣ ਦਿਵਸ ਹੈ ਆਪਣੇ ਗੁਰੂ ਘਰ ਵਿੱਚ ਜ਼ਰੂਰ ਮਨਾਓ। ਆਪਣੇ ਘਰਾਂ ਵਿੱਚ ਬੂਟੇ ਲਾਓ, ਆਪਣੇ ਘਰਾਂ ਵਿੱਚ ਪਾਣੀ ਦੀ ਬੱਚਤ ਲਈ ਕੁਛ ਨਾ ਕੁਛ ਉਪਰਾਲੇ ਜ਼ਰੂਰ ਕਰੋ। ਨਿੱਕੇ ਨਿੱਕੇ ਸਾਡੇ ਜਿਹੜੇ ਸਟੈਪਸ ਨੇ, ਸਾਡੇ ਯਤਨ ਨੇ, ਉਹ ਧਰਤੀ ਲਈ ਬੜੇ ਲਾਭਦਾਇਕ ਹੁੰਦੇ ਨੇ। ਇਸ ਕਰਕੇ ਸਾਡਾ ਸਾਰਿਆਂ ਦਾ ਸਿੱਖ ਹੋਣ ਦੇ ਨਾਤੇ ਜਿਹੜਾ ਫਰਜ਼ ਹੈ ਉਹ ਵਾਤਾਵਰਣ ਦੀ ਸੰਭਾਲ ਦਾ, ਇਹ ਅਸੀਂ ਜ਼ਰੂਰ ਸੰਭਾਲੀਏ। ਅਤੇ ਗੁਰੂ ਹਰਿਰਾਏ ਜੀ ਨੂੰ ਯਾਦ ਰੱਖਦੇ ਹੋਏ ਪਵਨ ਪਾਣੀ ਅਤੇ ਧਰਤੀ ਦੀ ਸੁਰੱਖਿਆ ਲਈ ਅਸੀਂ ਹੋਰ ਵੀ ਯਤਨਸ਼ੀਲ ਹੋਈਏ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਖਾਲਸਾ, ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਜੀ ਕੀ ਕੀ ਫਤਿਹ। ਫਤਿਹ।